ਫਟੋਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਇਸ ਟਾਈਮ ਪ੍ਰਧਾਨ ਵੀ ਨੇ ਉਹਨਾਂ ਦੇ ਪੁੱਤਰ ਸਾਡੇ ਨਾਲ ਗੁਰਜੀਤ ਸਿੰਘ ਜੀ ਫਟੋਆ ਸਾਡੇ ਨਾਲ ਜੁੜ ਚੁੱਕੇ ਆ ਜਿਨ੍ਹਾਂ ਵੱਲੋਂ ਅੱਜ ਰਮਨਜੀਤ ਸਿੰਘ ਸਿੱਕੀ MLA ਖਡੂਰ ਸਾਹਿਬ ਹਲਕਾ ਜਿਨ੍ਹਾਂ ਦੀ ਕੋਠੀ ਦਾ ਘਰਾਓ ਕੀਤਾ ਗਿਆ ਉਹ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਸਰ ਇਹ ਜਿਹੜਾ ਪੰਜਾਬ ਦੇ ਵਿੱਚ ਸਰ ਸਤਿ ਸ਼੍ਰੀ ਅਕਾਲ ਸਰ ਜਿਹੜਾ ਪੰਜਾਬ ਦੇ ਵਿੱਚ ਇਹ ਪਿਛਲੇ 2-3 ਦਿਨਾਂ ਤੋਂ ਘਟਨਾ ਵਾਪਰੀ ਹੈ ਕਿੰਨਾ ਕਿਸ ਨੂੰ ਦੁੱਖ ਕਰੀ ਸੀ ਤੇ ਸਰ ਦੇਖੋ ਜੀ ਬੜੇ ਦੁੱਖ ਦੀ ਗੱਲ ਹੈ ਇੱਕ ਅਜਿਹੀ ਘਟਨਾ ਵਾਪਰੀ ਆ ਜਿਸ ਨੇ ਸਾਡੇ ਜੰਮੂ ਸੰਭਾਲ ਕੇ ਰੱਖੇ ਕੈਪਟਨ ਅਮਰਿੰਦਰ ਸਿੰਘ ਦੀ ਰਹਿਣਮਾਈ ਹੇਠ ਕਾਂਗਰਸ ਸਰਕਾਰ ਕਾਂਗਰਸ ਸਰਕਾਰ ਦੇ MLA ਕਾਂਗਰਸ ਸਰਕਾਰ ਦੇ ਨੁਮਾਇੰਦੇ ਉਹਨਾਂ ਦੀ ਰਹਿਣਮਾਈ ਹੇਠ ਇੱਥੇ ਇਲੀਗਲ ਲਿਕੁਅਰ ਦਾ ਕੰਮ ਚੱਲਦਾ ਰਿਹਾ ਇਹ ਜ਼ਹਿਰੀਲੀ ਲਿਕੁਅਰ ਦਾ ਕੰਮ ਚੱਲਦਾ ਰਿਹਾ ਅਤੇ ਅਲਟੀਮੇਟਲੀ ਉਸਨੇ ਵੱਡੀ ਤਾਦਾਦ ਦੇ ਲੋਕਾਂ ਦੀ ਜਾਨ ਬਹੁਤ ਦੁਖਦਾਈ ਘਟਨਾ ਵਾ ਅਤੇ ਅੱਜ ਜਿੱਥੇ ਆਪਾਂ ਸਾਰੇ ਉਹਨਾਂ ਪਰਿਵਾਰਾਂ ਦੀ ਆਵਾਜ਼ ਬੰਦ ਕਰਨ ਲਈ ਆਏ ਸੀ ਔਰ ਬੜੇ ਦੁੱਖ ਦੀ ਗੱਲ ਆ ਕਿ ਇਸ ਮੌਕੇ ਦੇ ਉੱਤੇ ਕਿਉਂ ਜੋ ਜਿਹੜੇ ਪੀੜਤ ਪਰਿਵਾਰ ਵਾ ਉਹਨਾਂ ਵੱਲੋਂ ਸ਼ਰੇਆਮ ਨਾਮ ਲਿਆ ਗਿਆ ਵਾ ਕਿ ਰਮਨਜੀਤ ਸਿੰਘ ਸਿੱਕੀ ਅਤੇ ਉਹਨਾਂ ਦੇ ਜੀਏ ਇਸ ਚੀਜ਼ ਦੇ ਵਿੱਚ ਇਨਵੋਲਵ ਪੋਲੀਟਿਕਸ ਇਹੋ ਜਿਹੀ ਆ ਗਈ ਕਾਂਗਰਸ ਪਾਰਟੀ ਦੀ ਪੋਲੀਟਿਕਸ ਇਹੋ ਜਿਹੀ ਆ ਪਰਸੋਂ ਅਸੀਂ ਅਕਾਲੀ ਦਲ ਵੱਲੋਂ ਅਸੀਂ ਇੱਕ ਧਰਨਾ ਲਾਇਆ ਸੀ ਸਾਨੂੰ ਪਤਾ ਚੱਲਿਆ ਸੀ ਪੀੜਤ ਪਰਿਵਾਰ ਨੇ ਉਹਨਾਂ ਦੇ ਕੋਈ ਬਿਆਨ ਦਾਇਰ ਨਹੀਂ ਕਰਨੇ ਔਰ ਅਸੀਂ ਇਸ ਅਕੋਰਡਿੰਗਲੀ ਇਸ ਮੰਗ ਨੂੰ ਲੈ ਕੇ SSP ਦਫ਼ਤਰ ਦੇ ਅੱਗੇ ਧਰਨਾ ਲਾਇਆ ਸੀਨੀਅਰ ਲੀਡਰਸ਼ਿਪ ਯੂਥ ਅਕਾਲੀ ਦਲ ਦੀ ਲੀਡਰਸ਼ਿਪ ਇਕੱਠੀ ਹੋਈ ਅਤੇ ਅਖੀਰਕਾਰ ਫਿਰ ਜਾ ਕੇ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਫਿਰ ਜਾ ਕੇ ਜਦੋਂ ਆਪਾਂ ਪ੍ਰੈਸ਼ਰ ਪਾਇਆ ਫਿਰ ਜਾ ਕੇ ਬਿਆਨ ਦੇਖੋ ਇਸ ਤਦਾਦ ਤੱਕ ਮਾੜੀ ਰਾਜਨੀਤੀ ਚੱਲ ਗਈ ਆ ਸਰ ਕਿਤੇ ਨਾ ਕਿਤੇ ਵੱਡਾ ਸਵਾਲ ਇਹ ਆ ਕਿ ਰੱਖੜੀ ਦੇ ਪਵਿੱਤਰ ਤਿਉਹਾਰ ਕਿੰਨੀਆਂ ਭੈਣਾਂ ਦੇ ਵੀਰ ਮਰ ਗਏ ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ ਕਿੰਨੀਆਂ ਧੀਆਂ ਦੇ ਸੁਆਗ ਉਜੜ ਗਏ ਕਿੰਨੇ ਘਰਾਂ ਦੇ ਜਿਹੜੇ ਆ ਘਰਾਂ ਦੇ ਵਿੱਚ ਤੱਪੜ ਵਿਛ ਗਏ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਹੁਣ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੁਖੀ ਪਰਿਵਾਰਾਂ ਦਾ ਦੁੱਖ ਸੁੱਖ ਪੁੱਛਣ ਦੇ ਨਾਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਦੀ ਸਰਕਾਰ ਨੂੰ ਕਿੰਨਾ ਕਾੜੀ ਹੱਥੀ ਲਏਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਤਿੱਖਾ ਵਿਰੋਧ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ ਦੇਖੋ ਜੀ ਜਿੱਦਾਂ ਤੁਸੀਂ ਜ਼ਿਕਰ ਕੀਤਾ ਵਾ ਕੇਸ ਦੇ ਨਾਲ ਵਾਪਰਦੀ ਉਹਨੂੰ ਪਤਾ ਹੁੰਦਾ ਸੀ ਅਜਿਹੇ ਪਰਿਵਾਰ ਜਿਨ੍ਹਾਂ ਦੇ ਕਮਾਉਣ ਵਾਲੇ ਕਿਤੇ ਕਰਦੇ ਕਮਾਉਣ ਵਾਲੇ ਉਹਨਾਂ ਨੂੰ ਪਤਾ ਅੱਜ ਕੇਸ ਦੁੱਖਦਾਈ ਦੌਰ ਵਿੱਚ ਹੋ ਸਕਦੇ ਔਰ ਜਿੱਥੋਂ ਤੱਕ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੇਸ ਜਦੋਂ ਇਹ ਘਟਨਾ ਵਾਪਰੀ ਅਗਲੇ ਦਿਨ ਹੀ ਸਰਦਾਰ ਸੁਖਜੀਤ ਸਿੰਘ ਬਾਦਲ ਸਾਹਿਬ ਪਰਿਵਾਰਾਂ ਦੇ ਨਾਲ ਲਈ ਆਪ ਆ ਗਏ ਉਹਨਾਂ ਨੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਯੂਥ ਅਕਾਲੀ ਦਲ ਵੱਲੋਂ ਪਰਸੋਂ ਇੱਥੇ ਪ੍ਰਦਰਸ਼ਨ ਕੀਤਾ ਗਿਆ ਪ੍ਰੋਟੈਸਟ ਕੀਤਾ ਗਿਆ ਜਿਹੜੇ ਪੀੜਤ ਪਰਿਵਾਰ ਵਾ ਉਹਨਾਂ ਦੇ ਬਿਆਨ ਦਾਇਰ ਕਰਵਾਏ ਗਏ ਔਰ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਯੂਥ ਅਕਾਲੀ ਦਲ ਵੱਲੋਂ SOI ਵੱਲੋਂ ਜਿੰਨਾ ਵੀ ਹੋ ਸਕੇ ਇਹ ਸੰਘਰਸ਼ ਜਾਰੀ ਰਹੂਗਾ ਆਪਾਂ ਓਨੇ ਟਾਈਮ ਤੱਕ ਸਾਹ ਨਹੀਂ ਲਵਾਂਗੇ ਜਿੰਨੇ ਟਾਈਮ ਤੱਕ ਪੀੜਤ ਪਰਿਵਾਰਾਂ ਨੂੰ ਸਾਹ ਨਹੀਂ ਸਰ 2022 ਦੇ ਵਿੱਚ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਆ ਕਿੰਨਾ ਕੁ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਲੋਕਾਂ ਦਾ ਸਾਥ ਦਿੱਤਾ ਜਾਵੇਗਾ ਕਿੰਨਾ ਕੁ ਲੋਕਾਂ ਦੇ ਹੱਕਾਂ ਦੀ ਲੜਾਈ ਲੜੀ ਜਾਏਗੀ ਸਰ ਵਿਸਥਾਰ ਨਾਲ ਦੱਸੋ ਦੇਖੋ ਬ੍ਰਦਰ ਇੱਕ ਤਾਂ ਗੱਲ ਹੁੰਦੀ ਆ ਕਿ ਜਦੋਂ ਇਲੈਕਸ਼ਨ ਹੁੰਦੀ ਆ ਇੱਕ ਸਮਾਂ ਹੀ ਇਹੋ ਜਿਹਾ ਹੁੰਦਾ ਉਦੋਂ ਹਰ ਕੋਈ ਸਾਹਮਣੇ ਆਉਂਦਾ ਜਦੋਂ ਆਪੋਜੀਸ਼ਨ ਹੁੰਦੀ ਆ ਜਾਂ ਜਦੋਂ ਕੋਈ ਸਰਕਾਰ ਦੇ ਵਿੱਚ ਮੈਂ ਤੁਹਾਨੂੰ ਆਪਣੇ ਪਰਿਵਾਰ ਦਾ ਐਗਜ਼ਾਮਪਲ ਦਿੰਦਾ ਹਰ ਰੋਜ਼ ਮੇਰੀ 12 ਸਾਲ ਦੀ ਛੋਟੀ ਉਮਰ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਮੇਰੀ 25 ਸਾਲ ਦੀ ਉਮਰ ਹੋ ਗਈ ਅਸੀਂ ਰੋਜ਼ ਹਲਕੇ ਦੇ ਵਿੱਚ ਰਹੇ ਔਰ ਜਿਹੜਾ ਬੰਦਾ ਗਰਾਊਂਡ ਲੈਵਲ 'ਤੇ ਰਹਿੰਦਾ ਵਾ ਜਿਹਨੂੰ ਚੰਡੀਗੜ੍ਹ ਪਿਆਰਾ ਨਹੀਂ ਜਿਹਨੂੰ ਲੋਕ ਪਿਆਰੇ ਨੇ ਉਹਦੇ ਲਈ ਸਿਰਫ ਅਤੇ ਸਿਰਫ ਉਹਦੇ ਹਲਕੇ ਦੇ ਵਿੱਚ ਅਸੀਂ ਅੱਜ ਕੱਲ੍ਹ ਹਰ ਰੋਜ਼ ਜਦੋਂ ਕੱਲ੍ਹ ਸਾਡੀ ਸਰਕਾਰ ਸੀ ਉਦੋਂ ਵੀ ਆਪਾਂ ਲੋਕਾਂ ਦੇ ਨਾਲ ਸੀ ਅੱਜ ਸਾਡੀ ਸਰਕਾਰ ਨਹੀਂ ਅੱਜ ਵੀ ਆਪਾਂ ਲੋਕਾਂ ਦੇ ਨਾਲ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਲੋਕਾਂ ਦਾ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ 'ਤੇ ਵੀ ਸ਼ਰਾਬ ਇਸੇ ਤਰ੍ਹਾਂ ਵਿਕਦੀ ਸੀ ਉਹ ਗੱਲ ਵੱਖਰੀ ਆ ਜਦੋਂ ਮਰਿਆ ਕੋਈ ਦੇਖੋ ਸਪਸ਼ਟ ਤੌਰ 'ਤੇ ਇਹ ਜਨਤਕ ਕਰੇ ਜੇ ਕੋਈ ਗੱਲ ਕਰਦਾ ਪਿਆ ਇਸ ਚੀਜ਼ ਨੂੰ ਕੋਈ ਜਨਤਕ ਕਰੇ ਹੁਣ ਤਾਂ ਇੱਥੇ ਤਾਂ ਸ਼ਰੇਆਮ ਇੱਥੇ ਜੋ ਪੀੜਤ ਪਰਿਵਾਰ ਆ ਜਿਨ੍ਹਾਂ ਦਾ ਪਰਿਵਾਰਕ ਮੈਂਬਰ ਮਰ ਗਿਆ ਵਾ ਉਹ ਜਰਮਨਜੀਤ ਦਾ ਨਾਮ ਲੈ ਰਹੇ ਆ ਅਤੇ ਪੁਲਿਸ ਉਹਨਾਂ ਦਾ ਬਿਆਨ ਕਿਉਂ ਨਹੀਂ ਦਾਇਰ ਕਰਦੀ ਗੱਲ ਤਾਂ ਇਹ ਆਉਂਦੀ ਨਾ ਇੱਥੇ ਤਾਂ ਸ਼ਰੇਆਮ ਇੱਥੇ ਸਾਰਾ ਕੁਝ ਹੋ ਰਿਹਾ ਸਾਡੇ ਇੱਥੇ ਆ ਸੁਖਪਾਲ ਭੁੱਲਰ MLA ਉਹਦੇ ਨਾਲ ਇੱਕ ਰਿੰਦਾ ਸੁੱਖਾ ਮਹਿਮੂਦ ਉਹਦੇ ਘਰੋਂ ਵੱਡੀ ਮਾਤਰਾ ਦੇ ਵਿੱਚ ਲਾਣ ਫੜੀ ਗਈ ਇੱਥੇ ਤਾਂ ਸਾਰਾ ਕੁਝ ਜਨਤਕ ਹੈ ਇਸ ਤੋਂ ਵੱਡਾ ਕੀ ਹੋ ਸਰ ਕਿੰਨੀ ਕੁ ਵੱਡੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਨਸ਼ੇ ਦੇ ਸਦਾਗਰਾਂ ਨੂੰ ਮਾਝੇ ਦੀ ਧਰਤੀ ਕਿੰਨੀ ਪਵਿੱਤਰ ਧਰਤੀ ਆ ਗੁਰੂਆਂ ਪੀਰਾਂ ਦੀ ਧਰਤੀ ਆ ਜਿਹਨੂੰ ਇਹਨਾਂ ਨੇ ਕਲੰਕ ਲਾ ਕੇ ਰੱਖਤਾ ਨਸ਼ੇ ਦੇ ਸਦਾਗਰਾਂ ਨੇ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਇਹਨਾਂ ਨੇ ਕਲੰਕ ਲਾ ਕੇ ਰੱਖਤਾ ਕੀ ਕਹਿਣਾ ਚਾਹੋਗੇ ਸਰ ਬਿਲਕੁਲ ਜਿੱਦਾਂ ਤੁਸੀਂ ਗੱਲ ਕੀਤੀ ਹੈ ਮਾਝੇ ਦੀ ਧਰਤੀ ਖਾਸ ਤੌਰ 'ਤੇ ਜੋ ਤਰਨਤਾਰਨ ਜ਼ਿਲ੍ਹਾ ਵਾ ਇਹ ਗੁਰੂਆਂ ਦੀ ਧਰਤੀ ਹੈ ਸ਼ਹੀਦਾਂ ਦਾ ਇਲਾਕਾ ਪਰ ਬੜੇ ਦੁੱਖ ਦੀ ਗੱਲ ਵਾ ਕਿ ਇੱਥੋਂ ਦੇ ਗਰੀਬ ਕੇਸ ਪੀੜਾ ਦੇ ਚੋਂ ਕਿਹੜੇ ਹਾਲਾਤਾਂ ਦੇ ਵਿੱਚ ਨਿਕਲ ਰਹੇ
ਔਰ ਜਿੱਥੋਂ ਤੱਕ ਗੱਲ ਰਹੀ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਘੱਟੋ ਘੱਟ ਗ੍ਰਿਫਤਾਰੀ ਤਾਂ ਹੋਵੇ ਜਿਨ੍ਹਾਂ ਦੇ ਖਿਲਾਫ ਸ਼ਰੇਆਮ ਸਾਡੀ ਇੱਕੋ ਗੱਲ ਵਾ ਕਿ ਜਿਹੜੇ ਪੀੜਤ ਪਰਿਵਾਰ ਵਾ ਜਰਮਨਜੀਤ ਦਾ ਸਪਸ਼ਟ ਤੌਰ 'ਤੇ ਨਾਮ ਲੈ ਰਹੇ ਆ ਅੱਜ ਤੱਕ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਪਈ ਅੱਜ ਤੱਕ ਉਹਦੀ ਗ੍ਰਿਫਤਾਰੀ ਤਾਂ ਹੋਵੇ ਘੱਟੋ ਘੱਟ ਗ੍ਰਿਫਤਾਰੀ ਹੋਵੇ ਸਾਰੀਆਂ ਜਿਹੜੀਆਂ ਕਾਰਵਾਈਆਂ ਹੋਣ ਫਿਰ ਜਾ ਕੇ ਇਹਨਾਂ ਨੂੰ ਸਾਫ਼ ਬਹੁਤ ਬਹੁਤ ਧੰਨਵਾਦ ਸਰ ਸਾਡੇ ਚੈਨਲ ਨਾਲ ਗੱਲਬਾਤ ਕਰਨ ਦਾ ਜੀ ਸੋ